देखो जी, सब तो पहला तो मैं महाराज सच्चे पातशाह का शुकराना करना है कि अज महाराज ने साडे जिहड़ा पंजाब नूं साडी सरकार ने बहुत सारिया ने सिस्टम नाल कंट्रोल किया होया, जिहड़ी मारी चलती सी उहदे लई। दूजे नंबर ते मैं धन्नवाद करदा सरदार प्रकाश सिंह जी बादल, सरपरस्त श्रोमणी अकाली दल प्रधान सरदार सुखबीर सिंह जी बादल अते सरदार बिक्रमजीत सिंह जी मजीठिया साहब दा, जिन्हां ने साडे एक आम वीर भरा नूं, यूथ वर्कर नूं, मेहनती नूं मिलनसार प्रबंध सिंह बंटी रमाणा जी नूं यूथ पंजाब दा प्रधान लाया। अज उह साडे कोले आए, असीं साडा फर्ज बणदा सी कि यूथ अकाली दल दे एक वर्कर होण दे नाते कि असीं उहनां दा स्वागत करिए। असीं उहनां दा स्वागत कीता है, इहदे 'च असीं सारा वेख के सारी सीनियर लीडरशिप नूं पुछ के नाल लै के असीं पूरा उहदी सोशल डिस्टेंसिंग रख के असीं उहनां दा स्वागत कीता है। ते असीं इह वी माण करदे हां कि साडे इक वीर नूं एडी वड्डी ਆਪਣੀ ਪਾਰਟੀ ਨੇ ਦਿੱਤੀ ਹੈ ਕਿ ਉਹ ਤਨਦੇਹੀ ਨਾਲ ਕੰਮ ਕਰੂਗਾ, ਤੇ ਅਸੀਂ ਉਹਨੂੰ ਵਿਸ਼ਵਾਸ ਦਿਵਾਉਣੇ ਆ ਕਿ ਅਸੀਂ ਉਹਦਾ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਬਹੁਤ ਪੂਰਾ ਪਾਰਟੀ ਸਿਰ ਉੱਚਾ ਕਰਕੇ ਰੱਖਾਂ। ਦੇਖੋ, ਬਹੁਤ ਵੱਡਾ ਮਾਣ ਸ਼੍ਰੋਮਣੀ ਅਕਾਲੀ ਦਲ ਦੇ ਸਮੁੱਚੀ ਲੀਡਰਸ਼ਿਪ ਨੇ ਪਾਇਆ, ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਕੁਝ ਦਿਨ ਪਹਿਲਾਂ ਦਰਬਾਰ ਸਾਹਿਬ ਜਾ ਕੇ ਗੁਰੂ ਦਾ ਓਟ ਆਸਰਾ ਲੈ ਕੇ ਇਹ ਅਰਦਾਸ ਬੇਨਤੀ ਕੀਤੀ, ਜਿੱਥੇ ਧੰਨਵਾਦ ਕੀਤਾ ਇਸ ਜ਼ਿੰਮੇਵਾਰੀ ਦਾ, ਉੱਥੇ ਅਰਦਾਸ ਬੇਨਤੀ ਵੀ ਕੀਤੀ ਸੀ ਕਿ ਗੁਰੂ ਸਾਹਿਬ ਮਿਹਰ ਬਖਸ਼ਿਸ਼ ਕਰਨ, ਇਸ ਜ਼ਿੰਮੇਵਾਰੀ ਨੂੰ ਨਿਭਾਉਣ ਦਾ ਹਿੰਮਤ, ਹੌਸਲਾ ਤੇ ਬਲ ਬਖਸ਼ਣ। ਉਸ ਤੋਂ ਬਾਅਦ ਅੱਜ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ, ਸਾਡੇ ਬਜ਼ੁਰਗ, ਸਾਡੇ ਇੰਸਪੀਰੇਸ਼ਨ, ਸਾਡੇ ਚਾਨਣ ਮਨਾਰੇ, ਜਿਨ੍ਹਾਂ ਦੀ ਜ਼ਿੰਦਗੀ ਤੋਂ ਮੇਰੇ ਵਰਗੇ ਲੱਖਾਂ ਨੌਜਵਾਨ ਸਿੱਖ ਕੇ ਇੰਸਪੀਰੇਸ਼ਨ ਲੈ ਕੇ ਲੋਕ ਸੇਵਾ ਦੇ ਵਿੱਚ ਆਏ ਹੈ, ਜਿਨ੍ਹਾਂ ਨੇ ਆਪਦੀ ਸਾਰੀ ਜ਼ਿੰਦਗੀ ਦੇਸ਼, ਕੌਮ ਤੇ ਸੂਬੇ ਦੀ ਸੇਵਾ ਚ ਲਾਈ। 18 ਵਰੇ ਆਪਦੀ ਜ਼ਿੰਦਗੀ ਦੇ ਲੋਕਾਂ ਦੀਆਂ ਲੜਾਈਆਂ ਲੜਦੇ, ਪੰਜਾਬ ਦੇ ਹਿੱਤਾਂ ਦੀ ਰਾਖੀ ਕਰਦੇ, ਜੇਲ੍ਹਾਂ ਵਿੱਚ ਲਾਈ। ਉਹਨਾਂ ਤੋਂ ਆਸ਼ੀਰਵਾਦ ਲੈਣ ਵਾਸਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਜਿਨ੍ਹਾਂ ਦੀ ਉਂਗਲ ਫੜ ਕੇ ਅਸੀਂ ਸਾਰੇ ਸਿਆਸਤ ਵਿੱਚ ਆਏ ਹਾਂ, ਲੋਕ ਸੇਵਾ ਦੇ ਵਿੱਚ ਆਏ ਹਾਂ, ਜਿਨ੍ਹਾਂ ਦਾ ਵਿਜ਼ਨ, ਜਿਨ੍ਹਾਂ ਦੀ ਸੋਚ ਸਾਨੂੰ ਸਾਰਿਆਂ ਨੂੰ ਪ੍ਰੇਰਿਤ ਕਰਦੀ ਹੈ, ਜਿਨ੍ਹਾਂ ਦਾ ਦ੍ਰਿੜ ਨਿਸ਼ਚਾ ਸਾਨੂੰ ਪ੍ਰੇਰਿਤ ਕਰਦਾ, ਅੱਜ ਉਹਨਾਂ ਤੋਂ ਆਸ਼ੀਰਵਾਦ ਲੈਣ ਵਾਸਤੇ ਮੈਂ ਇੱਥੇ ਲੰਬੀ ਆਇਆ। ਜੂਤਾ ਪ੍ਰਧਾਨ ਬਣਨ ਤੋਂ ਬਾਅਦ ਜਿਹੜਾ ਕਾਂਗਰਸ ਨੇ ਜਿਹੜਾ ਅਸੀਂ ਨੌਜਵਾਨਾਂ ਨਾਲ ਵਾਅਦੇ ਕੀਤੇ ਸੀਗੇ, ਉਹਨਾਂ ਦੀ ਆਵਾਜ਼ ਬੁਲੰਦ ਕਰੋਗੇ? ਬਿਲਕੁਲ ਜੀ, ਜ਼ਿੰਮੇਵਾਰੀ, ਪ੍ਰਾਥਮਿਕ ਜ਼ਿੰਮੇਵਾਰੀ ਇਹ ਹੋਊਗੀ, ਜਿਹੜੀਆਂ ਸੌਹਾਂ ਖਾ ਕੇ ਗੁਟਕਾ ਸਾਹਿਬ ਦੀਆਂ ਕੈਪਟਨ ਅਮਰਿੰਦਰ ਸਿੰਘ ਦੀ ਕਾਂਗਰਸ ਨੇ ਸਰਕਾਰ ਬਣਾਈ ਸੀ, ਅੱਜ ਉਹ ਵਾਅਦੇ, ਚਾਹੇ ਉਹ ਨੌਜਵਾਨਾਂ ਨਾਲ ਹੋਣ, ਚਾਹੇ ਕਿਸਾਨੀ ਨਾਲ ਹੋਣ, ਚਾਹੇ ਗਰੀਬ ਭੈਣ ਭਰਾਵਾਂ ਨਾਲ ਹੋਣ, ਸਾਰੇ ਵਾਅਦਿਆਂ ਤੋਂ ਇਹ ਸਰਕਾਰ ਮੁਨਕਰ ਹੋ ਕੇ ਇਹ ਭਗੌੜਿਆਂ ਦੀ ਸਰਕਾਰ ਬਣ ਕੇ ਰਹਿ ਗਈ ਹੈ। ਇਹਨਾਂ ਦਾ ਅਸਲੀ ਚਿਹਰਾ ਲੋਕਾਂ ਤੱਕ ਨੰਗੇ ਕਰਨਾ, ਤੇ ਜਿਹੜੀ ਲੁੱਟ ਦੀ ਸਰਕਾਰ ਇਹਨਾਂ ਨੇ ਬਣਾਤੀ ਹੈ, ਚਾਹੇ ਉਹ ਮਾਈਨਿੰਗ ਮਾਫੀਆ ਹੋਵੇ, ਚਾਹੇ ਉਹ ਸ਼ਰਾਬ ਦਾ ਮਾਫੀਆ ਹੋਵੇ, ਚਾਹੇ ਡਰੱਗ ਮਾਫੀਆ ਹੋਵੇ, ਚਾਹੇ ਉਹ ਨਕਲੀ ਬੀਜ ਦਾ ਮਾਫੀਆ ਹੋਵੇ, ਜਿਨ੍ਹਾਂ ਦੀ ਸਰਪ੍ਰਸਤੀ ਇਸ ਕਾਂਗਰਸ ਸਰਕਾਰ ਦੇ ਮੰਤਰੀ ਕਰ ਰਹੇ ਹੈ, ਉਹ ਲੋਕਾਂ ਤੱਕ ਇਹਨਾਂ ਦਾ ਅਸਲੀ ਚਿਹਰਾ ਲਿਜਾਣਾ, ਬੂਥ ਬੂਥ ਤੱਕ, ਘਰ ਘਰ ਤੱਕ ਪਾਰਟੀ ਦਾ ਸੁਨੇਹਾ ਪਹੁੰਚਾਉਣਾ ਸਾਡੀ ਜ਼ਿੰਮੇਵਾਰੀ ਹੋਊਗੀ। ਤੇ ਜਿੱਥੇ ਇਹ ਸਰਕਾਰ ਲੁੱਟ ਦੀ ਸਰਪ੍ਰਸਤੀ ਕਰ ਰਹੀ ਹੈ, ਲੋਕਾਂ ਦੇ ਖਜ਼ਾਨੇ ਦੀ ਲੁੱਟ ਹੋ ਰਹੀ ਹੈ, ਇਹਨਾਂ ਦੇ ਵਜ਼ੀਰਾਂ ਨੂੰ ਅਸੀਂ ਸੜਕਾਂ ਤੇ ਘੇਰ ਕੇ ਲੋਕਾਂ ਦੀ ਕਚਹਿਰੀ ਦੇ ਵਿੱਚ ਖੜੇ ਕਰਾਂਗੇ। ਨੌਜਵਾਨ ਪੀੜ੍ਹੀ ਜਿਹੜੀ ਯੂਥ ਨਾਲ ਜੁੜੀ ਹੋਈ ਹੈਗੀ, ਅਕਾਲੀ ਦਲ ਯੂਥ, ਕਿਸ ਤਰ੍ਹਾਂ ਦਾ ਮੈਸੇਜ ਦੇਣਾ ਚਾਹੁੰਦੇ ਨੇ? ਆ, ਤੁਹਾਡੇ ਸਾਹਮਣੇ ਹੈ ਜੀ ਜਿਸ ਤਰ੍ਹਾਂ ਦਾ ਜੋਸ਼ ਤੁਸੀਂ ਵੇਖ ਰਹੇ ਹੋ। ਮੈਂ ਸਾਰਿਆਂ ਨੂੰ ਇੱਕੋ ਹੀ ਬੇਨਤੀ ਕਰਦਾ ਕਿ 1.5 ਸਾਲ ਰਹਿ ਗਿਆ ਚੋਣਾਂ ਦੇ ਵਿੱਚ, ਦਿਨ ਰਾਤ ਇੱਕ ਕਰ ਦਿਓ, ਪੰਜਾਬ ਦੀ ਬਿਹਤਰੀ ਵਾਸਤੇ, ਪੰਜਾਬੀਆਂ ਦੀ ਬਿਹਤਰੀ ਵਾਸਤੇ, ਤੇ ਪੰਜਾਬ ਨੂੰ ਦੁਬਾਰਾ ਤਰੱਕੀ ਦੇ ਲੀਹਾਂ ਤੇ ਲਿਜਾਣ ਵਾਸਤੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਿਆਂ ਕਰੀਏ, ਤੇ 2022 ਦੇ ਵਿੱਚ ਇਤਿਹਾਸਿਕ ਜਿੱਤ ਦਰਜ ਕਰੀਏ।